बरनाला विखे माता चिंतपुर्णी लंगर कमेटी ने हर साल की तरह इस साल भी 15वां भंडारा करवाया। इस मौके कमेटी के मेंबर ने जानकारी दिंदिया कहा कि यह भंडारा हर साल हिमाचल विखे करवाया जाता सी, पर इस बार कर्फ्यू नूं देखते हुए यह लंगर लगातार 8 दिन तो मंदिर विच बढ़ा के गरीब लोगों तक पहुंचाया जा रहा है। अज अष्टमी के दिन इसकी समाप्ति कर दी गई। इस मौके लंगर कमेटी वालों आजाद प्रेस क्लब के प्रधान अवतार सिंह कोहली नूं विशेष तौर पर सम्मानित किया गया। ਜਿੰਦੇਵਾਲਾ ਜੀ ਸ਼੍ਰੀ ਚਿੰਤਪੁਰਨੀ ਲੰਗਰ ਕਮੇਟੀ ਦਾ ਮੈਂਬਰ ਹਾਂ ਜੀ। ਸਾਡੀ ਇਹ ਲੰਗਰ ਕਮੇਟੀ ਜੀ ਸ਼੍ਰੀ ਚਿੰਤਪੁਰਨੀ ਹਿਮਾਚਲ ਪ੍ਰਦੇਸ਼ ਵਿਖੇ ਲੰਗਰ ਲਗਾਉਂਦੀ ਹੈ ਜੀ ਹਰ ਸਾਲ। ਸਾਡਾ 15ਵਾਂ ਭੰਡਾਰਾ ਹੈ, ਪਰ ਐਤਕੀ ਕਰੋਨਾ ਕਰਕੇ ਉੱਥੇ ਭੰਡਾਰਾ ਨਹੀਂ ਲੱਗਿਆ। ਫਿਰ ਸਾਡੇ ਸਾਰੀ ਮੀਟਿੰਗ ਕਰਕੇ ਮੈਂਬਰਾਂ ਨਾਲ ਇਹ ਵਿਚਾਰ ਬਣਾਇਆ ਵੀ ਆਪਾਂ ਇੱਥੇ ਭੁੱਖੇ ਜੋ ਪਰਿਵਾਰ ਬੈਠੇ ਆ ਵੀ ਉਹਨਾਂ ਨੂੰ ਭੋਜਨ ਛਕਾਈਏ। ਇਸ ਕਰਕੇ ਜੀ ਅਸੀਂ 8 ਦਿਨ ਮਹਾਮਾਈ ਦੀ ਲੀਲਾ ਦੇ ਨਾਲ ਜੋ ਮਹਾਮਾਈ ਨੇ ਸਾਨੂੰ ਸੇਵਾ ਬਖਸ਼ੀ ਉਹ ਅਸੀਂ ਸੇਵਾ ਕਰੀਏ ਜੀ। ਲੰਗਰ ਲਾਇਆ ਅੱਜ ਅਸ਼ਟਮੀ ਪੂਜ ਕੇ ਕਣਕਾਂ ਪੂਜ ਕੇ ਅਤੇ ਅਸੀਂ ਜੀ ਇਹ ਅਤੇ ਆਹ ਅਸੀਂ ਝੰਡਾ ਜੀ ਮਹਾਮਾਈ ਦੇ ਦਰਬਾਰ 'ਚ ਅਸੀਂ ਪੇਸ਼ ਕਰਦੇ ਹਾਂ ਜੀ ਹਰ ਵਾਰੀ। ਅਤੇ ਐਤਕੀ ਇਹ ਜਦੋਂ ਮਹਾਮਾਈ ਚਾਹੂਗੀ ਉਦੋਂ ਅਸੀਂ ਹਾਂਜੀ ਪ੍ਰਧਾਨ ਜੀ ਪਹਿਲਾਂ ਤਾਂ ਮੈਂ ਧੰਨਵਾਦ ਦੀ ਹਾਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਜਿਨ੍ਹਾਂ ਨੇ ਗਲੀ ਗਲੀ ਦੇ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਸਰਕਾਰ ਤੱਕ ਪਹੁੰਚਾਈਆਂ। ਨਹੀਂ ਤਾਂ ਕਈ ਲੋਕ ਭੁੱਖੇ ਮਰ ਰਹੇ ਸੀ, ਜੇ ਇਹ ਪ੍ਰੈਸ ਵਾਲੇ ਨਾ ਹੁੰਦੇ ਤਾਂ ਅੱਜ ਘਰੋਂ ਘਰੀ ਰਾਸ਼ਨ ਨਹੀਂ ਪਹੁੰਚਣਾ ਸੀ। ਮੈਂ ਵੱਡਾ ਧੰਨਵਾਦ ਕਰਦਾ ਇਹਨਾਂ ਨੂੰ, ਸ਼੍ਰੀ ਵਿਜੇ ਕੁਮਾਰ ਜੀ ਨੂੰ ਜਿਨ੍ਹਾਂ ਨੇ ਅੱਜ ਸਮੁੱਚੀ ਸਾਡੀ ਟੀਮ ਨੂੰ ਬੁਲਾ ਕੇ ਇੱਥੇ ਸਨਮਾਨ ਦਿੱਤਾ ਜੀ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।